तुसी देख रहे हो बिनिंग पंजाब ते मैं हाँ इमरान मलिक लैके हाजिर हाँ पंजाब दी सियासत नाल जुड़िया अहम ते वड्डियां खबरां। नतीजे तो पहला ही कांग्रेस दे विच उथल पुथल मचदी हुई नजर आ रही है। एक तो बाद एक कांग्रसी आगू का वड्डा बयान सामने आ रहा ते वड्डे बयान ने सियासी बाजार गरमा दिता। पहला रजिंद्र कौर भट्ठल दे वल्लों वड्डा बयान दिता गया ते उस तो बाद शमशेर सिंह दुल्लों दे वल्लों वड्डा बयान दिता गया। तां रजिंद्र कौर भट्ठल दे बयान ते हरीश चौधरी पलटवार किया गया। की पलटवार किया गया प्रोग्राम दे विच गलबात करांगे, नाल नाल राज्यसभा चोणां दी भी गलबात करांगे क्योंकि तरीक दा ऐलान हो चुक्या कदों वोटिंग होनी आ, किहड़े-किहड़े राज्यसभा मैंबर दा कार्यकाल खत्म हो रहा ते कदों हो रहा, पूरे प्रोग्राम दे विच विस्थार दे नाल तुहानूं समझावांगे ते नाल नाल गलबात करांगे कि हुण कैप्टन अमरिंदर सिंह ते अमित शाह दी मुलाकात तो बाद सियासत दे विच सियासी भूचाल क्यों आया ते इस मुलाकात के मायने की ने। सारे प्रोग्राम दे विच गलबात करन दे लई मेरे नाल साडे सीनियर सहयोगी अवतार सिंह गिल मौजूद ने। सब तो पहला स्वागत करदे गिल साहब, स्वागत है जी। धन्यवाद खान साहब, सारे दर्शकों नूं प्यार भरी सत श्रीकाल। होर गिल साहब किवें, सेहतां किवें ने? बहुत वधिया जी। गिल साहब शुरुआत करिए आपां तां नतीजे जिहड़े ने बड़ी नज़दीक आ चुके ने, पर नतीजियां तो पहला जिहड़ी आ हुण सियासत पूरी भग गई है। पहला वोटिंग होने तो बाद कुछ दिन ठंड ठंडोरा जिहा जरूर रहा सी जी, बिल्कुल, पर हुण फिर जिवें जिवें मौसम दे विच गरमाहट आ रही है उवें उवें सियासी बाजार भी भखदा होया नजर आ रहा। गल आपां शुरुआत करदे हां रजिंदर कौर भट्ठल दे वल्लों बयान दिता गया सी कि आम आदमी पार्टी ते कांग्रेस दा समझौता हो सकदा, पर हुण हरीश चौधरी उस बयान दे उत्ते पलटवार करदे होए नजर आए ने। कहिंदे कि बीबी रजिंदर कौर भट्ठल का वह बयान निजी हो सकता पर कांग्रेस के अजिही कोई गल नहीं। तो इस तो यह सवाल उठते हैं गिल साहब कि जेकर अजिहे कोई बयान दिंदा आ कोई कांग्रेस का लीडर दिंदा कि वह कोई समझौता करके कोई गलबात करके नहीं बयान दिंदा, अपने को ही बयान दे जाते हैं। देखो खान साहब बिल्कुल तुहाडा जिहड़ा सवाल हैगा, अगर आप गल करिए जिस तरह के नाल ये बयान सामने आते हैं, जे आपां कह लईए कि ताड़ी एक हत्थ दे नाल वजदी है कहना गलत होवेगा, क्योंकि जदों जिहड़े राजनीतिक लोग हुंदे ने जां सियासी लोग हो गए ने इहनां दे जिहड़े बयान हुंदे इहनां दे बयानां दी इक अहमियत हुंदी है, क्योंकि इह आपणा जिहड़ा चार चपेरा उसनूं पूरा वाच के रखदे ने कि सियासत दे विच गलबात चल रही है कि दूजियां पार्टियां दे नाल कोई अंदरूनी लुकमें समझौते की गलबात चल रही है जां दूजियां पार्टियां दे नाल की गलबात चल रही है, ये सारिया चीज़ा तो नज़र बना के रखते हैं। तो गल कर रही उस तो बाद ही अजिहे बयान सामने आते हैं जिस तरह के नाल बीबी रजिंदर कौर भट्ठल का बयान सामने आया सी, तो कह दिए कि उन्होंने निजी बयान होएगा कहना गलत होएगा, क्योंकि लगातार अजिहे बयान ता ही दिते जाते हैं जो कोई इशारा मिलता है तो पार्टियां वालों इशारे दिते जाते हैं। बेशक हरीश चौधरी वालों इस चीज़ का खंडन किया गया, उन्होंने ये भी कहा कि असी पहला दिल्ली के एक गलती कर चुके हैं तो दोबारा वो गलती नहीं करांगे। पर अगर देखिए जिस तरह के नाल बीजेपी वालों जोड़ तोड़ किए जा रहे हैं, जिस तरह के नाल हुण सियासी पारा चोणों के जिहड़े नतीजे ने उन्हों तो पहला वाधा नज़र आ रहा, जिस तरह के नाल मुलाकातों का दौर शुरू होया, जिस तरह के नाल अज कैप्टन अमरिंदर सिंह की गृह मंत्री अमित शाह दे नाल मुलाकात हुई है, तो कह लिए कि बीजेपी इस समय पूरे जोड़ तोड़ बना रही है। गिल साहब जिवें मुलाकात की गल करिए आपां जिवें कैप्टन अमरिंदर सिंह ते अमित शाह की मुलाकात का तुसीं जिक्र कर रहे हो, तो इस मुलाकात तो बाद भी सियासी बाजार पूरी तरह गरमा गया। पीएलसी दे आगू ने जिहड़े बनीएवाल उन्होंने वालों एक ट्वीट कर दिता गया, वह कहिंदे तनाव दे विच आम आदमी पार्टी ते कांग्रेस क्यों आ, कि इस ट्वीट नूं आपां जे विस्थार करिए इस ट्वीट के पिछे लुकया सच जे उह करिए कढ़ीए बाहर, तां की लगदा कि अमित शाह ते कैप्टन की मुलाकात दे करके वाकई ही किते कांग्रेस ते आम आदमी पार्टी चिंता दे विच है? जी जी खान साहब देखो असल दे विच की हैगा, हुण मैं तुहानूं इत्थे साफ कर दिया इस गल नूं कि 46 मिनट जिहड़ी मुलाकात चली है उस दे विच की गलबात हुई है, उस गलबात तो कोई पर्दा नहीं चुकया गया। तो कैप्टन अमरिंदर सिंह वालों भी यही कहा गया कि निजी मुलाकात सी, निजी गलबात की गई है, लेकिन तुसी ये समझ सकते हो अगर आप गल कर लिए कोई अनाड़ी भी इस गल नूं समझ सकता है कि आखिर चोण नतीजों तो महज
कुछ घंटे पहला अजि मुलाकात के मायने की हो सकते हैं। तो मैं तुम्हें दस दिना कि कैप्टन अमरिंदर सिंह जिस तरह के नाल कांग्रेस तो दरकिनार किया गया तो कैप्टन अमरिंदर सिंह कितना कितने अपनी इस बेइज्जती का बदला जरूर लेना चाहते हैं। जिस तरह बयानबाजियां सामने आई हैं कैप्टन अमरिंदर सिंह के बंदियां वालों भी कहा गया कि किंग मेकर कैप्टन अमरिंदर सिंह होणगे पंजाब जी जी पंजाब का जिहड़ा सियासत का शो हैगा सिसवां फार्म तो चलूगा। तो कितना कितने कैप्टन अमरिंदर सिंह भी पावर दे विच रहण दे लई जोड़ तोड़ दे विच पूरा सहयोग देणगे क्योंकि मैं तुहानूं दस दिना जिस तरह दे नाल कैप्टन अमरिंदर सिंह दी मौजूदा स्थिति की गल कर लिए ਤਾਂ ਕੋਈ ਮੌਜੂਦਾ ਸਥਿਤੀ ਉਹਨਾਂ ਦੀ ਬਹੁਤੀ ਬਿਹਤਰ ਨਹੀਂ ਹੈ। ਜੇਕਰ ਉਹ ਆਪਣੀ ਸੀਟ ਤੋਂ ਹਾਰ ਜਾਂਦੇ ਨੇ ਤਾਂ ਕਰੀਬਨ ਕਰੀਬਨ ਉਹਨਾਂ ਦਾ ਜਿਹੜਾ ਰਾਜਨੀਤਿਕ ਕੈਰੀਅਰ ਹੈ ਉਹ ਖਤਮ ਵਰਗਾ ਹੋ ਜਾਏਗਾ। ਤਾਂ ਇਸ ਦੇ ਲਈ ਇਸ ਸਮੇਂ ਪੂਰਾ ਜ਼ੋਰ ਲੱਗੇਗਾ ਕਿਉਂਕਿ ਉਧਰੋਂ ਮੋਦੀ ਸਾਹਿਬ ਦੀ ਜਿਹੜੀ ਸ਼ਾਖ ਹੈ ਉਹ ਦਾਅ ਤੇ ਲੱਗੀ ਹੋਈ ਹੈ। ਤਾਂ ਦੂਜੇ ਪਾਸੇ ਇੱਕ ਸ਼ਾਖ ਦੀ ਅਗਰ ਗੱਲ ਕਰ ਲਈਏ ਰੱਖਿਆ ਮੰਤਰੀ ਰਾਜਨਾਥ ਸਿੰਘ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੋ ਕਿ ਇੱਥੇ ਆ ਕੇ ਚੋਣ ਪ੍ਰਚਾਰ ਕਰਕੇ ਗਏ ਨੇ ਤਾਂ ਉਹਨਾਂ ਲਈ ਵੀ ਹੁਣ ਇਹ ਮੁੱਛ ਦਾ ਸਵਾਲ ਬਣ ਗਿਆ ਉਹਨਾਂ ਦੀ ਵੀ ਸ਼ਾਖ ਹੈ ਜਿਹੜੀ ਦਾਅ ਤੇ ਲੱਗ ਗਈ ਹੈ। ਤਾਂ ਕਹਿ ਲਈਏ ਕਿ ਪੰਜਾਬ ਦੀ ਜਿਹੜੀ ਆਉਣ ਵਾਲੀ ਸਰਕਾਰ ਬਣਨੀ ਆ ਉਸ ਦੇ ਵਿੱਚ ਜੋੜ ਤੋੜ ਨਹੀਂ ਹੋਣਗੇ ਜਾਂ ਫਿਰ ਬੀਜੇਪੀ ਆਪਣੇ ਪੱਤੇ ਨਹੀਂ ਚੱਲੇਗੀ ਇਹ ਬਿਲਕੁਲ ਗਲਤ ਹੋਏਗਾ। ਪੰਜਾਬ ਦੀ ਸਰਕਾਰ ਬਣਾਉਣ ਦੇ ਵਿੱਚ ਬੀਜੇਪੀ ਹਰ ਆਪਣੀ ਸੰਭਵ ਕੋਸ਼ਿਸ਼ ਕਰੇਗੀ ਕਿਸੇ ਨਾ ਕਿਸੇ ਤਰ੍ਹਾਂ ਦੇ ਨਾਲ ਪੰਜਾਬ ਦੇ ਵਿੱਚ ਬੀਜੇਪੀ ਦੇ ਪੈਰ ਲਾਏ ਜਾਣ। ਜੀ ਜੀ ਬਿਲਕੁਲ, ਯਾਨੀ ਕਿ ਚਿੰਤਾ ਜਿਹੜੀ ਆ ਦੂਜੀ ਪਾਰਟੀਆਂ ਨੂੰ ਜ਼ਰੂਰ ਕਿਤੇ ਨਾ ਕਿਤੇ ਇਹ ਸਤਾ ਰਹੀ ਆ। ਜਿਵੇਂ ਪਹਿਲਾਂ ਬੀਤੇ ਦਿਨਾਂ ਦੇ ਵਿੱਚ ਇਹ ਚਰਚਾਵਾਂ ਉੱਠੀਆਂ ਸੀ ਗਿੱਲ ਸਾਹਿਬ ਕਿ ਜਿਹੜੇ ਕਾਂਗਰਸ ਨੇ ਆਪਣੇ ਉਮੀਦਵਾਰਾਂ ਨੂੰ ਰਾਜਸਥਾਨ, ਜੈਪੁਰ, ਦਾਰਜਲਿੰਗ, ਛੱਤੀਸਗੜ੍ਹ ਅਜਿਹੀਆਂ ਥਾਵਾਂ 'ਤੇ ਭੇਜਣ ਲੱਗ, ਯਾਨੀ ਕਿ ਉਹ ਡਰ ਤਾਂ ਸਾਫ ਨਜ਼ਰ ਆ ਰਿਹਾ ਪਰ ਹੁਣ ਇਹ ਮੁਲਾਕਾਤ ਨੇ ਡਰ ਹੋਰ ਵੀ ਵਧਾ ਦਿੱਤਾ ਗਿਆ। ਗਿੱਲ ਸਾਹਿਬ ਨਾਲ ਨਾਲ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕੀਤੀ ਤਾਂ ਇੱਥੇ ਮਹਾਰਾਣੀ ਪ੍ਰਨੀਤ ਕੌਰ ਦੀ ਗੱਲ ਵੀ ਕਰਨੀ ਬਣਦੀ ਆ ਕਿ ਪ੍ਰਨੀਤ ਕੌਰ ਦੇ ਵੱਲੋਂ ਮੁਲਾਕਾਤਾਂ ਜਿਹੜੀਆਂ ਲਗਾਤਾਰ ਬੀਜੇਪੀ ਆਗੂਆਂ ਦੇ ਨਾਲ ਕੀਤੀਆਂ ਜਾ ਰਹੀਆਂ ਨੇ, ਹੈ ਉਹ ਕਾਂਗਰਸ ਦੇ ਵਿੱਚ ਨੇ ਪਰ ਪਹਿਲਾਂ ਵੋਟਾਂ ਤੋਂ ਪਹਿਲਾਂ ਵੀ ਮੁਲਾਕਾਤਾਂ ਕੀਤੀਆਂ ਗਈਆਂ ਬੀਜੇਪੀ ਨਾਲ ਤੇ ਹੁਣ ਨਤੀਜਿਆਂ ਤੋਂ ਪਹਿਲਾਂ ਵੀ ਬੀਜੇਪੀ ਦੇ ਨਾਲ ਮੁਲਾਕਾਤਾਂ ਜਾਰੀ ਨੇ ਉਹਨਾਂ ਦੀਆਂ। ਦੇਖੋ ਖਾਨ ਸਾਹਿਬ, ਜੇਕਰ ਗੱਲ ਕਰ ਲਈਏ ਜਿਸ ਤਰ੍ਹਾਂ ਦੇ ਨਾਲ ਪ੍ਰਨੀਤ ਕੌਰ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ ਕਿ ਮੈਂ ਆਪਣੇ ਪਰਿਵਾਰ ਦੇ ਨਾਲ ਖੜੀ ਹਾਂ, ਤਾਂ ਪਰ ਗੱਲ ਕਰ ਲਈਏ ਕਿ ਜੇਕਰ ਸ਼੍ਰੀਮਤੀ ਪ੍ਰਨੀਤ ਕੌਰ ਕਾਂਗਰਸ ਦੇ ਵਿੱਚ ਨੇ ਤਾਂ ਅੱਜ ਇਹ ਕਹਿਣਾ ਗਲਤ ਹੋਵੇਗਾ ਕਿਉਂਕਿ ਜਿਸ ਦਿਨ ਕੈਪਟਨ ਅਮਰਿੰਦਰ ਸਿੰਘ ਬੀਜੇਪੀ ਦੇ ਨਾਲ ਸਮਝੌਤਾ ਕਰਕੇ ਆਏ ਨੇ ਉਸੇ ਦਿਨ ਤੋਂ ਸ਼੍ਰੀਮਤੀ ਪ੍ਰਨੀਤ ਕੌਰ ਵੀ ਬੀਜੇਪੀ ਦੀ ਬੇੜੀ ਦੇ ਵਿੱਚ ਚੜ੍ਹ ਚੁੱਕੇ ਨੇ। ਜੇ ਆਪਾਂ ਕਹਿ ਲਈਏ ਕਿ ਉਹ ਬੀਜੇਪੀ ਦੇ ਨਾਲ ਨਹੀਂ ਹੈਗੇ ਇਹ ਬਿਲਕੁਲ ਗਲਤ ਹੋਏਗਾ ਕਿਉਂਕਿ ਬੀਜੇਪੀ ਦੇ ਲਈ ਚੋਣ ਪ੍ਰਚਾਰ ਵੀ ਕਰਦੇ ਨਜ਼ਰ ਆਏ ਨੇ, ਲਗਾਤਾਰ ਚੋਣਾਂ ਦੇ ਵਿੱਚ ਵਿਚਰੇ ਵੀ ਨੇ, ਲਗਾਤਾਰ ਬੀਜੇਪੀ ਆਗੂਆਂ ਦੇ ਨਾਲ ਮੀਟਿੰਗਾਂ ਵੀ ਕਰ ਰਹੇ ਨੇ। ਤਾਂ ਇਸ ਦਾ ਸਿੱਧਾ ਸਿੱਧਾ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਸ਼੍ਰੀਮਤੀ ਪ੍ਰਨੀਤ ਕੌਰ ਹੈਗੇ ਜਿਹੜੇ ਉਹ ਕਿਤੇ ਨਾ ਕਿਤੇ ਬੀਜੇਪੀ ਦੀ ਬੇੜੀ ਦੇ ਵਿੱਚ ਸਵਾਰ ਹੋ ਚੁੱਕੇ ਨੇ। ਇਹ ਸਿਰਫ ਇੱਕ ਸਿਆਸਤ ਹੈਗੀ ਆ, ਸਿਆਸਤ ਦੇ ਤਹਿਤ ਹਲੇ ਤੱਕ ਜਿਹੜੀ ਕਾਂਗਰਸ ਦਾ ਪੱਲਾ ਉਹਨਾਂ ਵੱਲੋਂ ਨਹੀਂ ਛੱਡਿਆ ਜਾ ਰਿਹਾ ਕਿਉਂਕਿ ਅੱਗੇ ਤੁਹਾਨੂੰ ਪਤਾ ਹੈਗਾ ਹੁਣ ਰਾਜ ਸਭਾ ਦੀਆਂ ਸੀਟਾਂ ਵੀ ਖਾਲੀ ਹੋ ਰਹੀਆਂ ਨੇ, ਤਾਂ ਕਿਤੇ ਨਾ ਕਿਤੇ ਉੱਥੇ ਵੀ ਜੋੜ ਤੋੜ ਲਾਏ ਜਾ ਰਹੇ ਨੇ ਕਿਉਂਕਿ ਸ਼੍ਰੀਮਤੀ ਪ੍ਰਨੀਤ ਕੌਰ ਬਹੁਤ ਵਾਰ ਮੈਂਬਰ ਪਾਰਲੀਮੈਂਟ ਰਹੇ ਨੇ। ਤਾਂ ਹੋ ਸਕਦਾ ਹੈ ਕਿ ਬੀਜੇਪੀ ਦੇ ਨਾਲ ਅਜਿਹੀ ਗੱਲਬਾਤ ਹੋਈ ਹੋਵੇ ਕਿ ਉਹਨਾਂ ਨੂੰ ਨਾਮਜ਼ਦ ਕਰਾ ਦਿੱਤਾ ਜਾਵੇ, ਬੀਜੇਪੀ ਵੱਲੋਂ ਨਾਮਜ਼ਦ ਕਰਾ ਕੇ ਉਹਨਾਂ ਨੂੰ ਰਾਜ ਸਭਾ ਦੇ ਵਿੱਚ ਭੇਜ ਦਿੱਤਾ ਜਾਵੇ। ਤਾਂ ਇਸੇ ਤਰ੍ਹਾਂ ਦੇ ਨਾਲ ਇਹ ਰਾਜਨੀਤੀ ਹੈ, ਇਹ ਬੜੀ ਡੂੰਘੀ ਹੁੰਦੀ ਹੈ ਖਾਨ ਸਾਹਿਬ, ਇਸ ਦੇ ਵਿੱਚ ਜਿਹੜੀਆਂ ਚਾਲਾਂ ਚੱਲੀਆਂ ਜਾਂਦੀਆਂ ਉਹ ਆਮ ਆਦਮੀ ਹੈ ਜਿਹੜਾ ਆਮ ਆਦਮੀ ਦੀ ਸਮਝ ਤੋਂ ਬਾਹਰ ਹੁੰਦੀਆਂ ਨੇ। ਤਾਂ ਤੁਸੀਂ ਇਹ ਦੇਖੋ ਕਿ ਇੱਕ ਪਾਸੇ ਉਹ ਕਾਂਗਰਸ ਦਾ ਦਮਨ ਛੱਡਣ ਨੂੰ ਤਿਆਰ ਨਹੀਂ ਹੈਗੇ, ਤਾਂ ਦੂਜੇ ਪਾਸੇ ਪੂਰੀ ਤਰ੍ਹਾਂ ਦੇ ਨਾਲ ਖੁੱਲ੍ਹ ਕੇ ਬੀਜੇਪੀ ਦੇ ਨਾਲ ਮੈਦਾਨ 'ਚ ਆ ਚੁੱਕੇ ਨੇ, ਤਾਂ ਤੁਸੀਂ ਮਾਇਨੇ ਕੱਢ ਸਕਦੇ ਹੋ ਕਿ ਇਹਦੇ ਮਾਇਨੇ ਕੀ ਨੇ। ਬਿਲਕੁਲ ਬਿਲਕੁਲ, ਗਿੱਲ ਸਾਹਿਬ ਰਾਜ ਸਭਾ ਦੀ ਗੱਲ ਕੀਤੀ ਹੈ ਤੁਸੀਂ, ਤਾਂ ਰਾਜ ਸਭਾ ਦੀ ਵੀ ਲਈ ਹੁਣ 5 ਸੀਟਾਂ ਦੇ ਉੱਤੇ ਚੋਣਾਂ ਦਾ ਐਲਾਨ ਹੋ ਚੁੱਕਿਆ ਤੇ ਕਾਰਜਕਾਲ ਜਿਹੜਾ ਉਹਨਾਂ ਦਾ ਖਤਮ ਹੋਣ ਵਾਲਾ। ਗਿੱਲ ਸਾਹਿਬ ਇੱਕ ਵਾਰ ਦਰਸ਼ਕਾਂ ਦੱਸੋ ਕਿਹੜੇ ਕਿਹੜੇ ਜਿਹੜੇ ਨੇ ਰਾਜ ਸਭਾ ਮੈਂਬਰ ਨੇ ਇਹਨਾਂ ਦਾ ਕਾਰਜਕਾਲ ਤੇ ਕਦੋਂ ਖਤਮ ਹੋਣ ਜਾ ਰਿਹਾ ਹੈ? ਜੀ ਬਿਲਕੁਲ, ਦੇਖੋ ਖਾਨ ਸਾਹਿਬ, ਅਗਰ ਗੱਲ ਕਰ ਲਈਏ ਜਿਸ ਤਰ੍ਹਾਂ ਦੇ ਨਾਲ ਆਪਣੇ 7 ਸੀਟਾਂ ਹੈਗੀਆਂ ਨੇ ਆਪਣੀਆਂ ਪੰਜਾਬ ਦੀਆਂ, ਉਸ ਦੇ ਵਿੱਚੋਂ 5 ਦਾ ਜਿਹੜਾ ਕਾਰਜਕਾਲ ਆ ਉਹ ਖਤਮ ਹੋਣ ਜਾ ਰਿਹਾ, ਜਿਸ ਤੋਂ ਬਾਅਦ ਜਿਹੜਾ ਚੋਣਾਂ ਦੀ ਤਰੀਕ ਵੀ ਐਲਾਨ ਦਿੱਤੀ ਗਈ ਹੈ, ਨਾਮਜ਼ਦਗੀਆਂ ਦੀ ਜਿਹੜੀ ਤਰੀਕ ਹੈ ਉਹ ਵੀ ਐਲਾਨ ਦਿੱਤੀ ਗਈ ਹੈ। ਜੇ ਗੱਲ ਕਰ ਲਈਏ ਜਿਸ ਤਰ੍ਹਾਂ ਦੇ ਨਾਲ ਪ੍ਰਤਾਪ ਸਿੰਘ ਬਾਜਵਾ, ਬਲਵਿੰਦਰ ਸਿੰਘ ਭੁੰਦੜ ਤੇ ਅੰਬਿਕਾ ਸੋਨੀ, ਇਹ ਸਾਰੇ ਰਾਜ ਸਭਾ ਦੇ ਮੈਂਬਰ ਨੇ, ਸ਼ਮਸ਼ੇਰ ਸਿੰਘ ਦੁੱਲੋਂ ਹੋ ਗਏ, ਤਾਂ ਗੱਲ ਨਰੇਸ਼ ਗੁਜਰਾਲ ਹੋ ਗਏ, ਇਹ ਵੀ ਰਾਜ ਸਭਾ ਮੈਂਬਰ ਨੇ। ਤਾਂ ਤੁਹਾਨੂੰ ਮੈਂ ਦੱਸਦਾ ਕਿ ਇਹ ਇੱਕ ਸਥਾਈ ਸਦਨ ਹੁੰਦਾ ਜਿਹੜਾ ਰਾਜ ਸਭਾ ਹੈਗੀ ਹੈ, ਇਸ ਨੂੰ ਰਾਸ਼ਟਰਪਤੀ ਨੇ ਜਿਹੜੇ ਉਹ ਵੀ ਤੋੜ ਨਹੀਂ ਸਕਦੇ ਹੈਗੇ। ਤਾਂ ਉੱਥੇ ਜਿਸ ਤਰ੍ਹਾਂ ਦੇ ਨਾਲ ਨਾਮਜ਼ਦਗੀਆਂ ਹੁੰਦੀਆਂ ਨੇ, ਜਿਸ ਤਰ੍ਹਾਂ ਦੇ ਨਾਲ ਹੁਣ ਗੱਲ ਕਰ ਲਈਏ ਚੋਣਾਂ ਦੇ ਨਤੀਜੇ ਆਉਣੇ ਨੇ, ਤਾਂ ਹੁਣ ਬਹੁਤ ਸਾਰੀਆਂ ਪਾਰਟੀਆਂ ਹੈਗੀਆਂ ਜਿਨ੍ਹਾਂ ਨੂੰ ਇੱਕ ਮੌਕਾ ਮਿਲੇਗਾ, ਜਿਸ ਤਰ੍ਹਾਂ ਦੇ ਨਾਲ ਕਾਂਗਰਸ ਦੇ ਪਹਿਲਾਂ ਹੀ ਜਿਹੜੇ 3 ਰਾਜ ਸਭਾ ਮੈਂਬਰ ਹੈਗੇ ਸੀ
विधायकों की वोटिंग तो बाद राज्यसभा मेंबर ने चुने जाने ने एक पासे सरकार हैगी जिहड़ी सरकार भी नॉमीनेट कर सकती है तो उस भी हो सकता है कि श्रीमती परनीत कौर राज्यसभा नॉमीनेट कर दिया जाए या फिर जी पंजाब लोग कांग्रेस है कैप्टन अमरिंदर सिंह की बनाई हुई है जिस तरह के नाल उस दे विच सिर कट आगुआ के बयान आ रहे जिस तरह के नाल बलीएवाल का बयान आया प्रितपाल सिंह बलीएवाल का तो कितने कितने राजनीति दे विच कोशिशां हुंदियां रहिंदियां ने क्योंकि लोगों को पता हुंदा है कि जिथे बहुमत ज्यादा हैगा तो उत्थे नॉमीनेशन भी हो सकती है जिस तरह तुसीं देखिया होना पिछे भी बहुत सारे जो राज्यसभा मैंबर नॉमीनेट हुंदे रहे ने उस तरीके दे नाल हर एक बंदा अपनी राज जिहड़ा राजनीतिक बंदा हैगा उह अपनी कोशिश करदा कि किसी ना किसी तरह मैं पावर दे विच आ जां क्योंकि कुर्सी हैगी है जिहड़ी जिहड़े नेता हैगे ने कुर्सी नहीं छड़ सकदे क्योंकि जिहड़े लोग सत्ता दा सुख भोग लैंदे ने उहनां दे लई सत्ता तों लांभे होणा बहुत औखा हुंदा है इसे लई कैप्टन अमरिंदर सिंह भी पूरे तरले मार रहे ने पूरियां कोशिशां कर रहे ने पूरी जोड़ तोड़ की जा रही है तुसीं इह देखो कांग्रेस छड्डण तों बाद नाल दी नाल बीजेपी ਦੇ ਨਾਲ ਹੱਥ ਮਿਲਾਉਣਾ ਉਹਨਾਂ ਦਾ ਤਾਂ ਇਹ ਗੱਲਾਂ ਸਾਬਤ ਕਰਦੀਆਂ ਨੇ ਕਿ ਜਿਹੜੇ ਰਾਜਨੀਤਿਕ ਲੋਕ ਨੇ ਜਿਹੜੇ ਸੱਤਾ ਦਾ ਆਨੰਦ ਮਾਣਦੇ ਨੇ ਉਹ ਸੱਤਾ ਤੋਂ ਲਾਂਭੇ ਹੋਣਾ ਵਾਜਬੀ ਨਹੀਂ ਸਮਝਦੇ ਰਹਿ ਨਹੀਂ ਸਕਦੇ ਸੱਤਾ ਤੋਂ ਬਿਨਾਂ ਤਾਂ ਉਹ ਕੋਸ਼ਿਸ਼ਾਂ ਇਸੇ ਤਰ੍ਹਾਂ ਹੁੰਦੀਆਂ ਨੇ ਕਿਉਂਕਿ ਕੈਪਟਨ ਮਨਿੰਦਰ ਸਿੰਘ ਨੂੰ ਇਹ ਵੀ ਪਤਾ ਸੀ ਕਿ ਜਿਸ ਤਰ੍ਹਾਂ ਦੇ ਨਾਲ ਬੀਜੇਪੀ ਕਿਸਾਨੀ ਬਿਲਾਂ ਕਰਕੇ ਬੈਕਫੁੱਟ ਤੇ ਹੈਗੀ ਆ ਲੇਕਿਨ ਫਿਰ ਵੀ ਉਹਨਾਂ ਵੱਲੋਂ ਹੱਥ ਮਿਲਾਇਆ ਗਿਆ ਬਹੁਤ ਸਾਰੇ ਵੱਡੇ ਚਿਹਰੇ ਨੇ ਕਾਂਗਰਸ ਦੇ ਜਿਸ ਤਰ੍ਹਾਂ ਰਾਣਾ ਗੁਰਮੀਤ ਸੋਢੀ ਦੀ ਗੱਲ ਕਰ ਲਈਏ ਉਹ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਤਾਂ ਕਿਤੇ ਇਹ ਬੀਜੇਪੀ ਵੱਲੋਂ ਇੱਕ ਆਪਣਾ ਜਿਹੜਾ ਜਾਲ ਬੁਣਿਆ ਜਾ ਰਿਹਾ ਪੰਜਾਬ ਦੇ ਵਿੱਚ ਇਹ ਉਹ ਜਾਲ ਦੀਆਂ ਕੜੀਆਂ ਬਣ ਰਹੇ ਨੇ ਇਹ ਲੋਕ ਨੇ ਜਿਹੜੇ ਕਿਉਂਕਿ ਲਗਾਤਾਰ ਇਹਨਾਂ ਨੂੰ ਕਿਉਂਕਿ ਭਗਵੰਤ ਮਾਨ ਦਾ ਇੱਕ ਬਿਆਨ ਆਇਆ ਸੀ ਤੁਹਾਨੂੰ ਯਾਦ ਹੋਣਾ ਕਿ ਉਹਨਾਂ ਵੱਲੋਂ ਵੀ ਕਿਹਾ ਗਿਆ ਸੀ ਕਿ ਉਹਨਾਂ ਨੂੰ ਵੀ ਆਫਰ ਆਈ ਸੀ ਇਸ ਤਰ੍ਹਾਂ ਦੀਆਂ ਆਫਰਾਂ ਹੋਰ ਵੀ ਬਹੁਤ ਸਾਰੇ ਜਿਹੜੇ ਹੁਣ ਵਿਧਾਇਕ ਚੁਣੇ ਜਾਣੇ ਨੇ ਉਹਨਾਂ ਨੂੰ ਵੀ ਜਾਣਗੀਆਂ ਤਾਂ ਇਹੀ ਕਾਰਨ ਹੈ ਕਿ ਕਾਂਗਰਸ ਵੱਲੋਂ ਆਪਣੇ ਲੋਕਾਂ ਨੂੰ ਸੇਫ ਜ਼ੋਨ ਦੇ ਵਿੱਚ ਭੇਜਿਆ ਜਾ ਰਿਹਾ ਜਿਸ ਤਰ੍ਹਾਂ ਰਾਜਸਥਾਨ ਦੀ ਗੱਲ ਕਰ ਲਈਏ ਉੱਥੇ ਸਰਕਾਰ ਹੈ ਕਾਂਗਰਸ ਦੀ ਤਾਂ ਉੱਥੇ ਭੇਜਿਆ ਜਾ ਰਿਹਾ ਜਾਂ ਫਿਰ ਦਾਰਜਲਿੰਗ ਡਲਹੌਜ਼ੀ ਭੇਜਿਆ ਜਾ ਰਿਹਾ ਤਾਂ ਇੱਕ ਸੇਫ ਜ਼ੋਨ ਕ੍ਰੀਏਟ ਕੀਤਾ ਜਾ ਰਿਹਾ ਉਹਨਾਂ ਵਾਸਤੇ ਇਸ ਦੇ ਵਿੱਚ ਸਵਾਲ ਗਿੱਲ ਸਾਹਿਬ ਇਹ ਵੀ ਉੱਠਦਾ ਕਿ ਜਿਵੇਂ ਹੁਣ ਭਾਵੇਂ ਕਿ ਉਹ ਆਪਣੇ ਉਮੀਦਵਾਰਾਂ ਨੂੰ ਲੁਕਾਉਣ ਦੀ ਕੋਸ਼ਿਸ਼ਾਂ ਕਰ ਰਿਹਾ ਕਾਂਗਰਸ ਦਾ ਸਭ ਤੋਂ ਵੱਡਾ ਸਵਾਲ ਤਾਂ ਇਹ ਉੱਠਦਾ ਕਿ ਆਪਣੇ ਉਮੀਦਵਾਰਾਂ ਤੇ ਭਰੋਸਾ ਹੀ ਨਹੀਂ ਉਹਨਾਂ ਨੂੰ ਕਿ ਆਪਣੇ ਉਮੀਦਵਾਰਾਂ ਤੇ ਵਿਸ਼ਵਾਸ ਹੀ ਖਤਮ ਹੋ ਚੁੱਕਿਆ ਦੇਖੋ ਖਾਨ ਸਾਹਿਬ ਇਹ ਸਿਆਸਤ ਹੈਗੀ ਹੈ ਸਿਆਸਤ ਦੇ ਵਿੱਚ ਕੁਝ ਵੀ ਸੰਭਵ ਹੈ ਮੈਂ ਤੁਹਾਨੂੰ ਦੱਸਦਾ ਜਿਸ ਤਰ੍ਹਾਂ ਦੇ ਨਾਲ ਤੁਸੀਂ ਦੇਖੋ ਰਾਣਾ ਗੁਰਮੀਤ ਸੋਢੀ ਜੋ ਕਿ ਕੱਟੜ ਕਾਂਗਰਸੀ ਖੁਦ ਨੂੰ ਕਹਿੰਦੇ ਸੀ ਦੇਖੋ ਇੱਕਦਮ ਦੇ ਨਾਲ ਭਾਜਪਾ ਦੇ ਵਿੱਚ ਚਲੇ ਗਏ ਤਾਂ ਇਸ ਤਰ੍ਹਾਂ ਦੀਆਂ ਗੱਲਾਂ ਵੀ ਉੱਠੀਆਂ ਕਿ ਬਹੁਤ ਵੱਡੀਆਂ ਰਕਮਾਂ ਤੇ ਬਹੁਤ ਵੱਡੇ ਜਿਹੜੇ ਅਹੁਦੇ ਨੇ ਉਹਨਾਂ ਦੀ ਪੇਸ਼ਕਸ਼ ਵੀ ਕੀਤੀ ਜਾ ਰਹੀ ਹੈ ਕਿਉਂਕਿ ਬੀਜੇਪੀ ਹੈਗੀ ਜਿਹੜੀ ਬੀਜੇਪੀ ਦੀ ਕੇਂਦਰ ਦੇ ਵਿੱਚ ਬਹੁਮਤ ਹੈ ਉਹਨਾਂ ਦੀਆਂ ਸਭ ਤੋਂ ਜ਼ਿਆਦਾ ਸੀਟਾਂ ਨੇ ਤਾਂ ਇੱਕ ਪੰਜਾਬ ਹੈਗਾ ਜਿੱਥੇ ਬੀਜੇਪੀ ਕਾਬਜ਼ ਨਹੀਂ ਹੋ ਸਕੀ ਤਾਂ ਬੀਜੇਪੀ ਵੱਲੋਂ ਜਿਸ ਤਰ੍ਹਾਂ ਦੇ ਨਾਲ ਅਟਲ ਬਿਹਾਰੀ ਵਾਜਪਾਈ ਤੋਂ ਬਾਅਦ ਜਿਸ ਤਰ੍ਹਾਂ ਦੀ ਉਹਨਾਂ ਦੀ ਸਿਆਸਤ ਸ਼ੁਰੂ ਹੋਈ ਹੈ ਜਿਸ ਤਰ੍ਹਾਂ ਦੇ ਨਾਲ ਕਾਰਪੋਰੇਟ ਨਾਲ ਉਹਨਾਂ ਨੇ ਹੱਥ ਮਿਲਾਇਆ ਕਾਰਪੋਰੇਟ ਦੀਆਂ ਜਿਹੜੀਆਂ ਨੀਤੀਆਂ ਨੇ ਉਹ ਸਿਆਸਤ ਦੇ ਵਿੱਚ ਵੜੀਆਂ ਨੇ ਤਾਂ ਉਸ ਤੋਂ ਬਾਅਦ ਇਹ ਜੋੜ ਤੋੜ ਦੀ ਰਾਜਨੀਤੀ ਸ਼ੁਰੂ ਹੋਈ ਹੈ ਕਿਉਂਕਿ ਕਾਰਪੋਰੇਟ ਦੇ ਵਿੱਚ ਹਮੇਸ਼ਾ ਹੀ ਜੋੜ ਤੋੜ ਚੱਲਦੇ ਆਏ ਨੇ ਤਾਂ ਉਹੀ ਜੋੜ ਤੋੜ ਹੁਣ ਰਾਜਨੀਤੀ ਦੇ ਵਿੱਚ ਚੱਲ ਰਹੇ ਨੇ ਤਾਂ ਤੁਸੀਂ ਕਹੋ ਕਿ ਹੁਣ ਅਗਰ ਜਿਹੜੇ ਵਿਧਾਇਕ ਚੁਣੇ ਜਾਣੇ ਨੇ ਪੰਜਾਬ ਦੇ ਵਿੱਚੋਂ ਉਹਨਾਂ ਦੀ ਖਰੀਦੋ ਫਰੋਖਤ ਨਹੀਂ ਹੋਏਗੀ ਤਾਂ ਕਹਿਣਾ ਬਿਲਕੁਲ ਗਲਤ ਹੈ ਤੁਹਾਡੇ ਸਾਹਮਣੇ ਹੈ ਬਿਲਕੁਲ ਹੋਏਗੀ ਪਾਰਟੀਆਂ ਦਾ ਡਰਨਾ ਆਪਣੀ ਜਗ੍ਹਾ ਤੇ ਵਾਜਬ ਹੈਗਾ ਕਿਉਂਕਿ ਇਹ ਸਮੇਂ ਜੇਕਰ ਮੁਕਾਬਲੇ ਦੀ ਗੱਲ ਕੀਤੀ ਜਾ ਰਹੀ ਹੈ ਆਪਾਂ ਬਹੁਤ ਸਾਰੇ ਸਰਵੇ ਵੀ ਦੇਖੇ ਨੇ ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਹੈਗੀ ਜਿਹੜੀ ਵੱਡੀਆਂ ਧਿਰਾਂ ਬਣ ਕੇ ਉੱਭਰ ਰਹੀਆਂ ਨੇ ਵੱਧ ਸੀਟਾਂ ਲਿਜਾ ਸਕਦੀਆਂ ਨੇ ਲੇਕਿਨ ਇੱਥੇ ਬੀਜੇਪੀ ਨੂੰ ਹਲਕੇ ਦੇ ਵਿੱਚ ਲੈਣਾ ਬੜਾ ਗਲਤ ਹੋਊਗਾ ਕਿਉਂਕਿ ਬੀਜੇਪੀ ਵੱਲੋਂ ਕੋਸ਼ਿਸ਼ ਕੀਤੀ ਜਾਊਗੀ ਸਭ ਤੋਂ ਵੱਡਾ ਜਿਹੜਾ ਵਾਰ ਹੈਗਾ ਉਹਨਾਂ ਦਾ ਉਹ ਵਾਰ ਰਹੇਗਾ ਕਾਂਗਰਸ ਬਿਲਕੁਲ ਕਾਂਗਰਸ ਦੇ ਉੱਤੇ ਬੀਜੇਪੀ ਦਾ ਵੱਡਾ ਵਾਰ ਹੋਏਗਾ ਕਾਂਗਰਸ ਵੀ ਕਈ ਚਿਹਰੇ ਜਿਹੜੇ ਚਲੇ ਜਾ ਚੁੱਕੇ ਨੇ ਕਾਂਗਰਸ ਦੇ ਜਿਹੜੇ ਵਿਧਾਇਕ ਹੈਗੇ ਨੇ ਉਹਨਾਂ ਨੂੰ ਖਰੀਦਣ ਦੀ ਪੂਰੀ ਕੋਸ਼ਿਸ਼ ਕੀਤੀ ਜਾਊਗੀ ਔਰ ਦੂਜੇ ਪਾਸੇ ਆਮ ਆਦਮੀ ਪਾਰਟੀ 'ਚ ਘਬਰਾਹਟ ਹੋਣਾ ਲਾਜ਼ਮੀ ਹੈ ਕਿਉਂਕਿ ਤੁਸੀਂ ਦੇਖਿਆ ਹੀ ਹੈ ਕਿਉਂਕਿ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਬੰਦਾ ਸ਼ਾਮਲ ਹੋਇਆ ਜਿਹੜੇ ਬੰਦੇ ਨੂੰ ਆਮ ਆਦਮੀ ਪਾਰਟੀ ਨੇ ਪਾਵਰ ਦੇ ਵਿੱਚ ਲਿਆਂਦਾ ਉਹ ਹਮੇਸ਼ਾ ਹੀ ਆਮ ਆਦਮੀ ਪਾਰਟੀ ਨਾਲ ਬਗਾਵਤ ਕਰਕੇ ਦੂਜੀਆਂ ਪਾਰਟੀਆਂ 'ਚ ਗਿਆ ਜਿਸ ਤਰ੍ਹਾਂ ਦੇ ਨਾਲ 10 ਉਹਨਾਂ ਦੇ ਪਹਿਲਾਂ ਵਿਧਾਇਕ ਛੱਡ ਕੇ ਚਲੇ ਗਏ ਤਾਂ ਹੁਣ ਤੁਸੀਂ ਦੇਖੋ ਕੀ ਤੁਹਾਨੂੰ ਲੱਗਦਾ ਹੈਗਾ ਕਿ ਜਿਹੜੇ ਨਵੇਂ ਲੋਕ ਨੇ ਸਿਆਸਤ ਦੇ ਵਿੱਚ ਉਹ ਸਿਆਸੀ ਸਮਝ ਇੰਨੀ ਰੱਖਦੇ ਨੇ ਕਿ ਪਾਰਟੀ ਨਾ ਛੱਡੀਏ
ਉਹਨਾਂ ਕੋਲ ਇੰਨੀ ਸਿਆਸੀ ਸਮਝ ਨਹੀਂ ਹੈਗੀ, ਉਹਨਾਂ ਨੂੰ ਜਿਸ ਤਰ੍ਹਾਂ ਦੇ ਲਾਲਚ ਦਿੱਤੇ ਜਾਣਗੇ, ਜਿਸ ਤਰ੍ਹਾਂ ਦੇ ਉਹਨਾਂ ਨੂੰ ਸੁਪਨੇ ਦਿਖਾਏ ਜਾਣਗੇ, ਤਾਂ ਸਭ ਤੋਂ ਵੱਡਾ ਆਮ ਆਦਮੀ ਪਾਰਟੀ ਨੂੰ ਵੀ ਇੱਥੇ ਜਿਹੜਾ ਨੁਕਸਾਨ ਹੈਗਾ ਉਹ ਹੋ ਸਕਦਾ ਹੈ, ਕਿਉਂਕਿ ਉਹਨਾਂ ਦੇ ਵਿਧਾਇਕ ਜ਼ਿਆਦਾ ਟੁੱਟ ਸਕਦੇ ਨੇ। ਜੀ ਬਿਲਕੁਲ ਗਿੱਲ ਸਾਹਿਬ, ਜੇ ਗੱਲ ਕਰੀਏ ਜਿਵੇਂ ਬੀਬੀ ਰਜਿੰਦਰ ਕੌਰ ਭੱਠਲ ਦੀ ਆਪਾਂ ਪਹਿਲਾਂ ਗੱਲ ਕੀਤੀ ਸੀ, ਤਾਂ ਕਾਂਗਰਸ ਕਹਿੰਦੀ ਸਾਨੂੰ ਕਿਸੇ ਦੇ ਨਾਲ ਗੱਠਜੋੜ ਕਰਨ ਦੀ ਲੋੜ ਹੀ ਨਹੀਂ ਪੈਣੀ, ਕਹਿੰਦੇ ਸਪਸ਼ਟ ਤੌਰ ਤੇ ਅਸੀਂ ਬਹੁਮਤ ਲੈ ਕੇ ਸਰਕਾਰ ਬਣਾਵਾਂਗੇ, ਤਾਂ ਉਧਰ ਆਮ ਆਦਮੀ ਪਾਰਟੀ ਕਹਿੰਦੀ ਸਾਨੂੰ ਵੀ ਕਿਸੇ ਦੀ ਲੋੜ ਨਹੀਂ ਪੈਣੀ, ਤਾਂ ਫਿਰ ਆਮ ਆਦਮੀ ਪਾਰਟੀ ਕਾਂਗਰਸ ਪਿੱਛੇ ਤਾਂ ਫਿਰ ਅਕਾਲੀ ਦਲ ਤੇ ਬੀਜੇਪੀ ਬਚ ਗਏ, ਫਿਰ ਉਹ ਕਹਿੰਦੇ ਅਸੀਂ ਆਪਸ ਦੇ ਵਿੱਚ ਗੱਠਜੋੜ ਕਰਾਂਗੇ। ਆਖਰ ਕੀ ਚੱਲ ਕੀ ਰਿਹਾ ਇਹ ਜੇ ਆਪਾਂ ਦੇਖੀਏ? ਉਹ ਕਹਿੰਦੇ ਅਸੀਂ, ਚਲੋ ਹੱਕ ਹੁੰਦਾ ਸਭ ਦਾ ਕਹਿਣ ਦਾ, ਜਿਵੇਂ ਅਕਾਲੀ ਦਲ ਵੀ ਕਹੀ ਜਾਂਦਾ, ਅਕਾਲੀ ਦਲ ਕਹਿੰਦਾ ਅਸੀਂ 80 ਸੀਟਾਂ ਲਵਾਂਗੇ, ਜੇ ਅਕਾਲੀ ਦਲ ਦੀ 80 ਸੀਟਾਂ ਆ ਗਈਆਂ ਤਾਂ ਬਾਕੀਆਂ ਨੂੰ ਤਾਂ ਪਿੱਛੇ ਬਚਣੀਆਂ ਹੀ ਕੀ ਨੇ ਫਿਰ? ਜੀ ਬਿਲਕੁਲ ਖਾਨ ਸਾਹਿਬ, ਦੇਖੋ ਜਿਸ ਤਰ੍ਹਾਂ ਦੇ ਨਾਲ ਆਪਾਂ ਗੱਲ ਕਰ ਰਹੇ ਹਾਂ ਕਿ ਕਾਂਗਰਸ ਕਹਿੰਦੀ ਹੈ ਅਸੀਂ ਬਹੁਮਤ ਦੇ ਨਾਲ ਸਰਕਾਰ ਬਣਾਵਾਂਗੇ, ਜਾਂ ਫਿਰ ਆਮ ਆਦਮੀ ਪਾਰਟੀ ਕਹਿੰਦੀ ਹੈ, ਤਾਂ ਇੱਥੇ ਦੋਨੇ ਪਾਰਟੀਆਂ ਦਾ ਕਹਿਣ ਦਾ ਹੱਕ ਜ਼ਰੂਰ ਹੈਗਾ, ਪਰ ਵੱਡੀ ਗੱਲ ਇਹ ਹੈਗੀ ਹੈ ਕਿ ਲੋਕ ਆਪਣਾ ਮੈਂਡੇਟ ਕਿਹਨੂੰ ਦਿੰਦੇ ਨੇ, ਲੋਕ ਕਿਸ ਦੇ ਨਾਲ ਖੜਦੇ ਨੇ। ਤਾਂ ਹੁਣ ਤੁਸੀਂ ਦੇਖ ਲਓ ਜਿਸ ਤਰ੍ਹਾਂ ਦੇ ਨਾਲ ਸਰਵੇ ਸਾਹਮਣੇ ਆਉਂਦੇ ਨੇ, ਸਪਸ਼ਟ ਬਹੁਮਤ ਕਿਸੇ ਨੂੰ ਆਉਂਦਾ ਨਜ਼ਰ ਨਹੀਂ ਆ ਰਿਹਾ। ਬਿਲਕੁਲ, ਤਾਂ ਗੱਲ ਕਰ ਲਈਏ ਇਸ ਸਮੇਂ ਸਭ ਤੋਂ ਵੱਡਾ ਜਿਹੜਾ ਘਾਤਕ ਵਾਰ ਹੋਣਾ ਉਹ ਬੀਜੇਪੀ ਦੇ ਜੋੜ ਤੋੜ ਦਾ। ਬਿਲਕੁਲ, ਤਾਂ ਜੋੜ ਤੋੜ ਤੋਂ ਬਿਨਾਂ ਸਰਕਾਰ ਨਹੀਂ ਬਣਨੀ, ਇਹ ਨਹੀਂ ਪਤਾ ਹੈਗਾ, ਇਹ ਨਹੀਂ ਕਹਿ ਸਕਦੇ ਕਿ ਇਸ ਸਿਆਸਤ ਦੇ ਵਿੱਚ, ਸਿਆਸੀ ਜੋੜ ਤੋੜ ਦੇ ਵਿੱਚ ਬੀਜੇਪੀ ਇੰਨੀ ਕੁ ਮਾਹਰ ਹੈ ਕਿ ਇਕੱਲੀ ਬੀਜੇਪੀ ਹੀ ਐਸੇ ਜੇ ਜੋੜ ਤੋੜ ਕਰਕੇ ਕਿਸੇ ਨਾ ਕਿਸੇ ਤਰ੍ਹਾਂ ਅਕਾਲੀ ਦਲ ਦੇ ਨਾਲ ਰਲ ਕੇ ਆਪਣੀ ਸਰਕਾਰ ਬਣਾ ਜੇ। ਇਹ ਬਿਲਕੁਲ ਜਿਹੜੀ ਪਾਰਟੀਆਂ ਦੀ ਘਬਰਾਹਟ ਹੈ ਇਹ ਸਹੀ ਹੈ, ਲੇਕਿਨ ਸਪਸ਼ਟ ਬਹੁਮਤ ਦੀ ਗੱਲ ਕਰ ਲਈਏ ਤਾਂ ਕਿਸੇ ਵੀ ਪਾਰਟੀ ਨੂੰ ਮਿਲਦਾ ਨਜ਼ਰ ਨਹੀਂ ਆ ਰਿਹਾ। ਇੱਥੇ ਜਿਸ ਤਰ੍ਹਾਂ ਦੇ ਨਾਲ ਹੁਣ ਪ੍ਰਚਾਰਿਆ ਗਿਆ ਕਿ ਕਿੰਗ ਮੇਕਰ ਬਣਨਗੇ ਕੈਪਟਨ ਅਮਰਿੰਦਰ ਸਿੰਘ, ਤਾਂ ਇੱਥੇ ਕਿੰਗ ਮੇਕਰ ਬੇਸ਼ੱਕ ਕੈਪਟਨ ਅਮਰਿੰਦਰ ਸਿੰਘ ਬਣ ਜਾਣ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ, ਕਿਉਂਕਿ ਪੰਜਾਬ ਹੈਗਾ ਜਿਹੜਾ ਕੈਪਟਨ ਅਮਰਿੰਦਰ ਸਿੰਘ ਦਾ ਪ੍ਰਭਾਵ ਹੈਗਾ, ਜੇ ਕਹਿ ਲਈਏ ਤਾਂ ਪੰਜਾਬ ਦੀ ਰਾਜਨੀਤੀ ਦੇ ਵਿੱਚ ਬਹੁਤ ਸਾਰੇ ਉਹਨਾਂ ਨੂੰ ਰਾਜਨੀਤੀ ਬਾਰੇ ਕਾਫੀ ਜ਼ਿਆਦਾ ਜਿਹੜਾ ਐਕਸਪੀਰੀਅੰਸ, ਪਹਿਲਾਂ ਵੀ ਇਹ ਗਿੱਲ ਸਾਹਿਬ ਨਾਲੇ ਇਲਜ਼ਾਮ ਜਿਹੜੇ ਲੱਗਦੇ ਆਏ ਸੀ ਕਿ ਅਕਾਲੀ ਦਲ ਤੇ ਕੈਪਟਨ ਅਮਰਿੰਦਰ ਸਿੰਘ ਆਪਸ ਦੇ ਵਿੱਚ ਮਿਲੀ ਭੁਗਤ ਆ ਜਿਹੜੀ ਇਹਨਾਂ ਦੀ, ਪਹਿਲਾਂ ਵੀ ਇਹੀ ਚੱਲਦੇ ਆਏ ਸੀ, ਇਲਜ਼ਾਮਬਾਜ਼ੀਆਂ ਲੱਗਦੀਆਂ ਆਈਆਂ ਸੀ ਕਿ ਇੱਕ ਵਾਰ ਭਾਈ ਤੂੰ ਆ ਜਾ ਸਰਕਾਰ ਲੈ ਲਾ, ਇੱਕ ਵਾਰੀ ਤੇਰੀ ਵਾਰੀ, ਇੱਕ ਵਾਰੀ ਸਾਡੀ ਵਾਰੀ, ਕਹਿੰਦੇ ਵਾਰੀ ਵਾਰੀ ਇਹ ਖੇਡਦੇ ਹੋਏ ਨਜ਼ਰ ਆਉਂਦੇ ਸੀ। ਜੇਕਰ ਬੀਜੇਪੀ ਆ ਜਾਂਦੀ ਆ, ਅਕਾਲੀ ਦਲ ਦੇ ਨਾਲ ਗੱਠਜੋੜ ਹੋ ਜੂਗਾ, ਫਿਰ ਤਾਂ ਬਿਲਕੁਲ ਇੱਕ ਹੋ ਜਾਣਗੇ। ਜੀ ਜੀ ਬਿਲਕੁਲ ਖਾਨ ਸਾਹਿਬ, ਤੁਹਾਡੀ ਗੱਲ ਬਿਲਕੁਲ ਸਹੀ ਹੈ। ਦੇਖੋ ਜਿਸ ਤਰ੍ਹਾਂ ਦੇ ਨਾਲ ਪਹਿਲਾਂ ਗੱਲਬਾਤ ਸਾਹਮਣੇ ਆਉਂਦੀ ਸੀ ਕਿ ਕਾਂਗਰਸ ਤੇ ਅਕਾਲੀ ਦਲ ਦਾ ਜਿਹੜਾ ਫੰਡਾ ਸੀਗਾ ਉਹ ਕੀ ਸੀਗਾ, ਉੱਤਰ ਕਾਟੋ ਮੈਚ ਜਿਹੜਾ, 5 ਸਾਲ ਹੋ 5 ਸਾਲ ਹੋ, ਲੇਕਿਨ ਤੁਸੀਂ ਪਿੱਛੇ ਦੇਖਿਆ ਹੋਣਾ ਜਦੋਂ ਅਕਾਲੀ ਦਲ 2017 ਦੁਬਾਰਾ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਹੋ ਗਿਆ, ਜਦੋਂ ਦੂਜੀ ਵਾਰ ਅਕਾਲੀ ਦਲ ਦੀ ਸਰਕਾਰ ਹੈਗੀ ਜਿਹੜੀ ਰਿਪੀਟ ਮਾਰ ਗਈ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਵੱਲੋਂ ਇੱਕ ਬਿਆਨ ਦੇ ਦਿੱਤਾ ਗਿਆ ਕਿ 25 ਸਾਲ ਰਾਜ ਕਰਾਂਗੇ, ਤਾਂ ਉਹ ਬਿਆਨ ਦਾ ਨੁਕਸਾਨ ਵੀ ਹੋਇਆ। ਤਾਂ ਤੁਹਾਨੂੰ ਦੱਸਦਾ ਕਿ ਮੈਂ ਇਸ ਸਮੇਂ ਕੈਪਟਨ ਅਮਰਿੰਦਰ ਸਿੰਘ ਨੇ ਜਿਹੜੇ ਉਹ ਆਪਣੀ ਸਾਖ ਬਚਾਉਣ ਦੇ ਵਿੱਚ ਲੱਗੇ ਹੋਏ ਨੇ, ਸੁਖਬੀਰ ਸਿੰਘ ਬਾਦਲ ਨੇ ਜਿਹੜੇ ਉਹ ਤੀਜੇ ਸਥਾਨ ਤੋਂ ਉੱਪਰ ਆਉਣ ਦੇ ਲਈ ਪੂਰੇ ਤਰਲੋ ਮੱਛੀ ਹੋ ਰਹੇ ਨੇ, ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਹੁਣ ਅਗਰ ਗੱਲ ਕਰ ਲਈਏ ਇਸ ਤਰ੍ਹਾਂ ਦੇ ਨਾਲ, ਹੁਣ ਪਾਰਟੀਆਂ ਦੀ ਗੱਲ ਕਰ ਲਈਏ, ਜਿਸ ਤਰ੍ਹਾਂ ਦੇ ਨਾਲ ਬੀਜੇਪੀ ਦਾ ਗੱਠਜੋੜ ਰਿਹਾ ਅਕਾਲੀ ਦਲ ਦੇ ਨਾਲ, ਜਾਂ ਫਿਰ ਕੈਪਟਨ ਅਮਰਿੰਦਰ ਸਿੰਘ ਦੀ ਬਾਦਲ ਪਰਿਵਾਰ ਦੇ ਨਾਲ ਜੋ ਬੌਂਡਿੰਗ ਰਹੀ ਹੈ, ਕਿਉਂਕਿ ਬਹੁਤ ਸਾਰੇ ਲੋਕ ਇਸ ਗੱਲ ਨੂੰ ਜਾਣਦੇ ਹੈਗੇ ਨੇ ਕਿ ਕਿਸ ਤਰ੍ਹਾਂ ਦੇ ਨਾਲ ਇਹ ਹਰੇਕ ਇਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਸ਼ਿਰਕਤ ਕਰਦੇ ਨੇ, ਇੱਕ ਦੂਜੇ ਦੇ ਫਾਰਮ ਹਾਊਸਾਂ ਤੇ ਜਾਂਦੇ ਨੇ, ਇੱਕ ਦੂਜੇ ਦੇ ਵਿਆਹ ਸਮਾਗਮਾਂ ਤੇ ਜਾਂਦੇ ਨੇ, ਇੱਕ ਦੂਜੇ ਦੇ ਨਾਲ ਰੋਜ਼ਾਨਾ ਇਹਨਾਂ ਦੀ ਗੱਲਬਾਤ ਹੁੰਦੀ ਹੈ। ਤਾਂ ਇਹ ਕਹਿਣਾ ਗਲਤ ਨਹੀਂ ਹੋਏਗਾ ਕਿ ਗਾਂਹ ਜਾ ਕੇ ਇਹ ਇਕੱਠੇ ਹੋ ਕੇ ਕਿਸੇ ਵੀ ਪਾਰਟੀ ਨੂੰ ਠਿੱਬੀ ਲਾਉਣ ਦੀ ਪੂਰੀ ਕੋਸ਼ਿਸ਼ ਕਰਨਗੇ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਇਸ ਸਮੇਂ ਆਪਣੇ ਆਪ ਨੂੰ ਬੜਾ ਹੀ ਜਲੀਲ ਕੀਤਾ ਹੋਇਆ ਮਹਿਸੂਸ ਕਰ ਰਹੇ ਨੇ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਕਾਂਗਰਸ ਨੇ ਉਹਨਾਂ ਦੇ ਨਾਲ ਜਿਹੜਾ ਸਲੂਕ ਕੀਤਾ, ਜਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਹਟਾਇਆ ਗਿਆ, ਤਾਂ ਇਹ ਸਮੇਂ ਕੈਪਟਨ ਅਮਰਿੰਦਰ ਸਿੰਘ ਆਪਣਾ ਪੂਰਾ ਜ਼ੋਰ ਲਾਉਣਗੇ ਕਿ ਕਿਸੇ ਨਾ ਕਿਸੇ ਤਰ੍ਹਾਂ ਦੇ ਨਾਲ ਜਿਹੜੀ ਸਰਕਾਰ ਹੈਗੀ ਕਿਸੇ ਨੂੰ ਵੀ ਨਾਲ ਲੈਣਾ ਪਵੇ, ਪੰਜਾਬ ਦੇ ਵਿੱਚ ਇੱਕ ਵਾਰ ਬੀਜੇਪੀ ਦੇ ਪੈਰ ਲਵਾਏ ਜਾਣ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨੂੰ ਥਾਪੜਾ ਵੀ ਇਹੀ ਦਿੱਤਾ ਗਿਆ ਦਿੱਲੀ ਤੋਂ ਕਿ ਕਿਸੇ ਨਾ ਕਿਸੇ ਤਰ੍ਹਾਂ ਜਿਸ ਤਰ੍ਹਾਂ ਵੀ ਹੋ ਸਕਦਾ, ਸਾਮ ਦਾਮ ਦੰਡ ਭੇਦ ਪੈਸਾ MLA ਖਰੀਦੋ ਕੁਛ ਵੀ ਕਰੋ, ਇਸ ਤਰ੍ਹਾਂ ਦਾ ਥਾਪੜਾ ਮਿਲ ਚੁੱਕਿਆ, ਕਿਉਂਕਿ ਇਹ ਜਿਹੜੀਆਂ ਮੁਲਾਕਾਤਾਂ ਨੇ, ਮੁਲਾਕਾਤਾਂ ਦਰਸਾਉਂਦੀਆਂ ਨੇ, ਕਿਉਂਕਿ ਤੁਹਾਨੂੰ ਦੱਸ ਦਵਾਂ ਕਿ ਅਮਿਤ ਸ਼ਾਹ ਦੇ ਨਾਲ ਮੁਲਾਕਾਤ ਇਸ ਤਰ੍ਹਾਂ ਦੇ ਨਾਲ ਇੱਕਦਮ ਮੁਲਾਕਾਤ ਹੋਣੀ ਕੋਈ ਇਤਫਾਕ ਨਹੀਂ ਹੈਗਾ, ਸਮਾਂ ਲੈਣਾ ਪੈਂਦਾ, ਪਹਿਲਾਂ ਤੋਂ ਦਿਨ ਤੈਅ ਹੁੰਦੇ ਨੇ, ਉਸ ਤੋਂ ਬਾਅਦ ਮੁਲਾਕਾਤਾਂ ਹੁੰਦੀਆਂ ਨੇ, ਤਾਂ ਇਸ ਤਰ੍ਹਾਂ ਦੇ ਨਾਲ ਇੱਕਦਮ ਮੁਲਾਕਾਤਾਂ ਜਿਹੜੀਆਂ ਹੋਣੀਆਂ ਇਹ ਇੱਕ ਇਸ਼ਾਰਾ ਦਿੰਦੀਆਂ ਨੇ ਕਿ ਕਿਸ ਤਰ੍ਹਾਂ ਦੇ ਨਾਲ ਬੀਜੇਪੀ ਵੱਲੋਂ ਪੂਰੀ ਜਿਹੜੀ ਕੋਸ਼ਿਸ਼ ਹੈ ਪੰਜਾਬ ਦੇ ਵਿੱਚ ਪੈਰ ਲਾਉਣ ਦੀ ਕੀਤੀ ਜਾ ਰਹੀ ਹੈ। ਜੀ ਬਿਲਕੁਲ ਬਿਲਕੁਲ, ਸੋ ਮੁਲਾਕਾਤਾਂ ਤੋਂ ਬਾਅਦ ਜਿਹੜੇ ਆ ਸਿਆਸੀ ਹਲਚਲਾਂ ਤੇਜ਼ ਵੀ ਹੋ ਚੁੱਕੀਆਂ ਨੇ, ਕਾਂਗਰਸ ਆਮ ਆਦਮੀ ਪਾਰਟੀ ਤੋਂ ਸਵਾਲ ਵੀ ਪੁੱਛ
पूछे जा रहे हैं, कहिंदे कि तनाव क्यों। बाकी तनाव तो होगा जदों अजिहे लीडरां दी, दिग्गज लीडरां दी इक मुलाकात हुंदी आ। गिल साहब, तुसीं अज दे प्रोग्राम दे विच कीमती समां दित्ता, तुहाडा बहुत बहुत धन्नवाद जी। धन्नवाद खान साहब। सो बिल्कुल, मुलाकातों का सिलसिला लगातार जारी आ, बयानबाजियां भी वड्डियां तों वड्डियां हो रहियां ने, वार पलटवार का सिलसिला जारी आ, पर नतीजियां दे विच दो दिन रह चुके ने। बाजी कौन मारदा लोकां ते 22 तों 27 तक, राज कौन करदा, मुख्यमंत्री कौन बनेगा पंजाब दा, इह सब दे लई दो तीन दिन का इंतजार करना पवेगा। होर भी अजिहे ही प्रोग्राम लैके तुहाडे रूबरू हुंदे रहांगे। अज दे प्रोग्राम च समां हो चला इजाजत लैण दा, दो इजाजत, धन्नवाद।